Z5 ऐप डाउनलोड करो ते देखो पूरे एपिसोड बिल्कुल फ्री। मिंटी अपना ध्यान रखी ते मम्मी पापा दा भी। मिंटी मिंटी कोई नहीं। हाय सो मुल्तानी मिट्टी दी भैन दा घर तेनू बहुत ही याद आना। इक टाणी दे फुल जो ने इन्हां दोनों दा प्यार वेख के मेरा ता दिल ही भर आया। पम्मे की हो गया हुण क्यों एवे कावां रोली पाई हुई है। ओ बीजी ओ जिहड़ी नवी कुड़ी रखी सी ना निक्की दी सहेली ओ चली। आहो ओनू मैं कहा सी मैनू फिल्म दी स्क्रिप्ट मेल कर दे। ओ चली ने पता की किता ओ स्क्रिप्ट नू जेडी दी वेबसाइट ते अपलोड करता। ओ मैनू ता डर है कि फिल्म दी कहानी ना लीक हो जे। आ की नवी मुसीबत खड़ी हो गई। मामा जी हुण की करांगे आपा। ओए ता हुण मेरे भी समझ नहीं आ रहा पर फिलहाल ता ओ स्क्रिप्ट नू उस वेबसाइट तो डिलीट करना है। ओ कमली दा अकाउंट भी ओदे कोल है ते पासवर्ड भी ओदे कोल है। ऑफिस वाले ने भी फोन कर ले ओनू। ओ चली जी फोन भी नहीं चक रही हुण। ओहो मामा जी तुसी ना चिंता ना करो सब तो पहला ना वेबसाइट नू कर दो तुसी ब्लॉक फिर कोई भी बंदा ना थाडी स्क्रिप्ट नू एसेस नहीं कर पाऊगा। ओ वाह बिटिए ए ता तू बहुत वधिया आईडिया दित्ता। ए ता मेरे दिमाग च ही नहीं आया। मैं हुणे ऑफिस फोन करदा उहनां नू। ओहो मामा जी ऑफिस च फोन करन दी की लोड़ है मैं हैगी आ ना। अब थानू वेबसाइट दा पासवर्ड पता है। हाँ हैगा। बस तुसी ना मैनू लैपटॉप दो मैं ना हुणे डिलीट कर देनी आ। आप है तेरे पीछे ही ब्याह देख। मामा जी बस एक मिनट हो लगा। डन मामा जी। ओए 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 इन्हें ता मेरा बहुत बड़ा नुकसान बचा लिया नहीं ता स्क्रिप्ट राइटर ने मेरी जान खा जानी सी। देखिया तुसी पिंड दियां कुड़ियां ता शहर ना तो भी ज्यादा होशियार हुंदियां ने। चंगा बीजी हुण असीं चलदे हां लेट हो रहे हैं सानू पिंड दी बस नहीं मिलनी। ठीक है बल्लू पर मैनू जिमी नहीं नजर आ रहा किते। बीजी शायद जेडी पुत्र दी कोई मीटिंग है खास वो सवेरे दाणे सन मिलके गया सी। चलो जिमे तुहाडी मर्जी। चल मिंटी बल्लू पाजी मैं ये कह रहा सी भी थोड़े दिन मिंटी नू इत्थे ही रहण दंदे। ओ मेरे कहण दा मतलब ये है भी जिने दिन जिमी दी सेक्रेटरी नहीं मिलदी उन्ने दिन मिंटी उन्हां दा काम संभाल लेगी। नाले मिंटी घर दी कुड़ी है सारा काम चंगी तरह संभाल सकदी है। ओ बाहर वाले ते छेती भरोसा भी नहीं कर सकदे ना। मैं हाथ जोड़ के बेनती करदा थोड़े दिन मिंटी नू जिमी दा काम संभाल लैण दिओ।
ਤਾਂ ਭਾਈ ਸਾਹਿਬ ਮੈਨੂੰ ਤਾਂ ਕੋਈ ਇਤਰਾਜ਼ ਨਹੀਂ। ਤੁਸੀਂ ਮਿੰਟੀ ਨੂੰ ਪੁੱਛ ਲਓ, ਜੇਕਰ ਇਹ ਰਾਜ਼ੀ ਆ ਤਾਂ ਰਹਿ ਸਕਦੀ ਹੈ। ਪਾਪਾ ਮੈਨੂੰ ਵੀ ਕੋਈ ਇਤਰਾਜ਼ ਨਹੀਂ ਹੈ, ਮੈਂ ਤਾਂ ਸਗੋਂ ਬਹੁਤ ਹੀ ਖੁਸ਼ ਹੋਵਾਂਗੀ ਜੀਜੂ ਦੀ ਹੈਲਪ ਕਰਨ ਨੂੰ। ਵੈਸੇ ਵੀ ਦੇਖੋ ਨਾ ਭਾਜੀ, ਮਿੰਟੀ ਸੀਰੋ ਤੋਂ ਦੂਰ ਹੋਣ ਲੱਗਿਆ ਕਿੰਨਾ ਬੇਹਿਸਾਬਾ ਰੋ ਰਹੀ ਸੀ। ਅੱਛਾ ਮੈਂ ਨਾ ਆਪਣਾ ਬੈਗ ਰੱਖ ਲੈਂਦੀ ਹਾਂ। ਚੰਗਾ ਵੀ ਜੀ, ਹੁਣ ਅਸੀਂ ਚੱਲਦੇ ਹਾਂ। ਠੀਕ ਹੈ, ਟਾਈਮ ਸਿਰ ਨਿਕਲੋ ਫਿਰ ਤੁਸੀਂ। ਹਾਂ ਸ਼ਨੂ ਬੀਜੀ, ਮੈਂ ਤੁਹਾਡੇ ਤੋਂ ਕੁਝ ਪੁੱਛਣ ਆਈ ਆ। ਹਾਂ ਪੁੱਛ ਪੁੱਤਰ। ਬੀਜੀ ਕੀ ਸੋਚ ਕੇ ਤੁਸੀਂ ਸੀਰਤ ਦਾ ਵਿਆਹ ਮੇਰੇ ਪੁੱਤਰ ਨਾਲ ਕਰਾਇਆ ਸੀ? ਕੀ ਮਤਲਬ ਹੈ ਤੇਰਾ? ਤੁਸੀਂ ਵੇਖਿਆ ਨੀ ਅੱਜ ਸਵੇਰੇ ਕੀ ਹੋਇਆ? ਅੱਛਾ ਓ ਜਿੰਮੀ ਦਾ ਪਿੱਠ ਦਾ ਦਰਦ। ਬੀਜੀ ਪਲੀਜ਼, ਮੈਂ ਕੋਈ ਮਜ਼ਾਕ ਦੇ ਮੂਡ ਚ ਨਹੀਂ ਆ। ਵੇਖ ਸ਼ਨੂ, ਗੁੱਸੇ ਦੀ ਅੱਗ ਤਾਂ ਵੱਡੇ ਤੋਂ ਵੱਡੇ ਤਾਂ ਗੂੜੇ ਰਿਸ਼ਤੇ ਨੂੰ ਵੀ ਰਾਖ ਕਰਕੇ ਰੱਖ ਦਿੰਦੀ ਹੈ, ਤੇ ਨਾਲੇ ਨਵੇਂ ਰਿਸ਼ਤਿਆਂ ਦੀ ਪਤੰਗ ਤੁਨਕਾ ਤੁਨਕਾ ਕਰਕੇ ਚੜ੍ਹਦੀ ਹੈ। ਤੂੰ ਐਵੇਂ ਕਾਹਲੀ ਨਾ ਪੈ। ਬੀਜੀ ਤੁਸੀਂ ਵੇਖਿਆ ਨੀ, ਮੇਰਾ ਸੁਪਰ ਸਟਾਰ ਪੁੱਤਰ ਜ਼ਮੀਨ ਤੇ ਸੁੱਤਾ ਹੋਇਆ ਸੀ ਤੇ ਉਹ ਮਹਾਰਾਣੀ ਬੈਡ ਤੇ। ਬੀਜੀ ਰਿਸ਼ਤਿਆਂ ਦੀ ਪਤੰਗ ਇੰਜ ਵੀ ਨੀ ਚੜ੍ਹਦੀ ਜਿਵੇਂ ਸੀਰਤ ਉਡਾ ਰਹੀ ਹੈ। ਓ ਸ਼ਨੋ, ਦਿਲ ਦੀ ਕੁੰਡੀ ਖੋਲ ਤੇ ਖੁੱਲ ਕੇ ਬੋਲ ਜੋ ਤੂੰ ਕਹਿਣਾ ਚਾਹਨੀ ਹੈ। ਬੀਜੀ ਮੈਂ ਸਿਰਫ ਆਈ ਕਹਿਣਾ ਚਾਹਨੀ ਹਾਂ ਕਿ ਮੇਰਾ ਪੁੱਤਰ ਜਿੰਮੀ ਇਸ ਵਿਆਹ ਤੋਂ ਖੁਸ਼ ਨਹੀਂ ਹੈ, ਤੇ ਉਸ ਦੀ ਵਜ੍ਹਾ ਆ ਹੈ ਬੀਜੀ ਕਿ ਤੁਸੀਂ ਮੇਰੇ ਪੁੱਤਰ ਵਾਸਤੇ ਨਾ ਸਹੀ ਕੁੜੀ ਨਹੀਂ ਚੁਣੀ। ਓ ਨਹੀਂ ਨਹੀਂ ਸ਼ਨੋ, ਇਹੋ ਜਿਹਾ ਕੁਝ ਨਹੀਂ ਹੈ। ਦਰਅਸਲ ਗੱਲ ਇਹ ਵੀ ਹੈ ਕਿ ਹਜੇ ਤੱਕ ਜਿੰਮੀ ਵੀ ਤਾਂ ਸੀਰਤ ਦੇ ਨਾਲ ਕੋਈ ਵੀ ਤਾਲਮੇਲ ਬਿਠਾ ਨਹੀਂ ਪਾ ਰਿਹਾ। ਬੀਜੀ ਤੁਹਾਨੂੰ ਤਾਂ ਜਿੰਮੀ ਦੀਆਂ ਆਦਤਾਂ ਦਾ ਪਤਾ ਹੀ ਹੈ ਨਾ, ਉਹ ਕਿਸੇ ਦੀ ਵੀ ਨਹੀਂ ਸੁਣਦਾ, ਤੇ ਇਹ ਗੱਲ ਤਾਂ ਸੀਰਤ ਨੂੰ ਵੀ ਪਤਾ ਹੈ, ਤੇ ਸੀਰਤ ਨੇ ਵਿਆਹ ਤੋਂ ਬਾਅਦ ਕੁਝ ਇਹੋ ਜਿਹਾ ਨਹੀਂ ਕੀਤਾ ਕਿ ਮੇਰਾ ਪੁੱਤਰ ਖੁਸ਼ ਰਹੇ। ਓ ਪੁੱਤਰ ਪਹਿਲਾਂ ਪਹਿਲਾਂ ਐਵੇਂ ਹੁੰਦਾ, ਜਿਵੇਂ ਮੌਸਮ ਬਦਲਣ ਨੂੰ ਵਕਤ ਲੱਗਦਾ ਉਵੇਂ ਹੀ ਰਿਸ਼ਤਿਆਂ ਨੇ ਵੀ ਤਾਂ ਠੀਕ ਹੋਣ ਲਈ ਸਮਾਂ ਲੈਣਾ ਹੀ ਹੁੰਦਾ ਨਾ। ਹੋਰ ਵਕਤ ਨਹੀਂ ਹੈ ਮੇਰੇ ਪੁੱਤਰ ਕੋਲ ਆ ਸਭ ਕੁਝ ਬਰਦਾਸ਼ਤ ਕਰਨ ਲਈ। ਮੈਂ ਸਮਝੀ ਨਹੀਂ ਚਾਹੁੰਦਾ। ਬੀਜੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਹੁਣ ਜੇ ਸੀਰਤ ਤੋਂ ਕੋਈ ਵੀ ਗਲਤੀ ਹੋਈ ਜੋ ਉਹਨੇ ਅੱਜ ਕੀਤਾ ਦੁਬਾਰਾ ਹੋਇਆ ਤਾਂ ਮੈਂ ਉਹਨੂੰ ਇਸ ਘਰ 'ਚ ਨਹੀਂ ਰਹਿਣ ਦੇਵਾਂਗੀ, ਤੇ ਨਾਲੇ ਮੈਂ ਇਸ ਵਿਆਹ ਨੂੰ ਨਹੀਂ ਮੰਨਾਂਗੀ, ਨਾਲੇ ਮੈਂ ਆਪਣੇ ਪੁੱਤ ਦੀ ਜ਼ਿੰਦਗੀ ਹੋਰ ਖਰਾਬ ਨਹੀਂ ਹੋਣ ਦੇਵਾਂਗੀ। निक्की म्यूजिक क्यों बंद करता तू? चला जा, असि तूने आप नचिए। क्यों? इतने तेरा ब्याह तरिया होया जो तेरे नाल इतने मैं लंगूरा वांग छाला मारदी फिरा। निक्की की हो गया तैनू? तू ना ज्यादा ओवर स्मार्ट ना बन। तेरी इस ओवर स्मार्टनेस ने ना मेरी बेस्ट फ्रेंड की नौकरी खोली है। मेरा नाम निक्की है पर मैं निक्की नहीं हाँ। तेरे वर्गी ना मैं जानती हाँ कि तू की चाहनी हाँ। तू जो समझती है ना समझी चल, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇਰਾ ਹੀ ਗੱਲ ਹੋ ਤੇਰੀ ਸਹੇਲੀ ਦੀ, ਉਹ ਤੇ ਅਕਲੋ ਪੈਦਲ ਸੀ ਜਿਤ ਕੋ ਇੰਨੀ ਵੱਡੀ ਓਪਰਚੁਨਿਟੀ ਵੀ ਨਹੀਂ ਸਾਂਭੀ ਗਈ, ਤੇ ਜੇ ਉਹ ਅਕਲੋ ਪੈਦਲ ਹੈ ਤੇ ਤੂੰ ਚਲਾਕ ਲੂੰਬੜੀ। ਪਤਾ ਨਿੱਕੀ ਤੂੰ ਨਾ ਓਵਰ ਸਮਾਰਟ ਦੇ ਨਾਲ ਨਾਲ ਓਵਰ ਐਕਟਰ ਵੀ ਹੈ, ਆਹ ਗੱਲ ਦਾ ਤੇ ਮੈਨੂੰ ਤੇ ਸਾਰਿਆਂ ਨੂੰ ਪਤਾ ਹੈ। ਤੂੰ ਨਾ ਬਹੁਤ ਨੈਗੇਟਿਵ ਹੈ ਜਿਹਦੇ ਕਰਕੇ ਨਾ ਤੈਨੂੰ ਇੱਥੇ ਹਰ ਕੋਈ ਗਲਤ ਦਿਸਦਾ ਹੈ, ਪਰ ਜੋ ਤੂੰ ਸੋਚ ਰਹੀ ਹੈ ਨਾ ਸੋਚੀ ਚੱਲ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਓ ਹੈਲੋ, ਤੂੰ ਨਾ ਆਨਾ ਸੋਚ ਕਿ ਤੇਰਾ ਜੋ ਮਨ ਆਇਆ ਤੂੰ ਇਸ ਘਰ 'ਚ ਕਰ ਲੇਂਗੀ। 24 ਘੰਟੇ ਮੇਰੀ ਨਜ਼ਰ ਨਾ ਹੁਣ ਤੇਰੀ ਹਰਕਤਾਂ ਤੇ ਰਹੂਗੀ, ਔਰ ਜਿਸ ਦਿਨ ਮੇਰਾ ਵਕਤ ਆਇਆ ਨਾ ਮਿੰਟੀਏ ਉਸ ਦਿਨ ਮੈਂ ਹੀ ਤੈਨੂੰ ਨੱਚ ਨੱਚ ਕੇ ਇਸ ਘਰ ਤੋਂ ਦਫ਼ਾ ਕਰੂੰਗੀ। ਚੱਲ ਠੀਕ ਹੈ ਫਿਰ, ਤੇਰਾ ਵਕਤ ਤੇ ਤੇਰਾ ਡਾਂਸ ਦੋਨੋਂ ਵੇਖ ਲਾਂਗੀ ਮੈਂ, ਪਹਿਲੇ ਮੇਰਾ ਡਾਂਸ ਤਾਂ ਵੇਖ ਲੈ ਤੂੰ। ਬਲੀ
ਜ਼ੀ5 ਐਪ ਡਾਊਨਲੋਡ ਕਰੋ ਤੇ ਵੇਖੋ ਸਾਰੇ ਐਪੀਸੋਡ ਬਿਲਕੁਲ ਫ੍ਰੀ।